No!
بابجال بنت بھائی روک روک میرے پیٹھ لاکل چھوٹو روک روک میرے پیٹھ جن شرن تمہاری میں اجان جن انل بھیڑا ہوں کھیل نہ سکو تیرا پار نہ پایا بیٹھلا سدھ گوشت دی بانی وچ دو پد بالکل نال نال نے چار نمبر پانچ نمبر چار وچ سدھاں دا ایک آگو چرپٹ ناتھ گرو نانک تے ایہو سوال کرتا ہے ایک خیال کریو سوال ہمیشہ اوکڑ تے پیدا ہوندے نے جدوں ساحل زندگی گزردی جائے ادوں کدی کوئی سوال نہیں کرتا سوال کسے اوکڑ تو جنم لیندے نے تے جواب منگدے نے بھی وہ اوکڑ کیویں دور ہوئے سدھ گوشت ہے جن دے وچ سدھاں دے کچھ سوال تے انہاں سدھاں دے وچ ایک چرپٹ ناتھ جو بھی ہے انہاں دا بھی کوئی سوال ہے گرو نانک اگے خوبصورت گل بڑی سپشٹ گل کرتا ہے تے کہندا ہے دنیا ساگر دتر کہیے یہ سنسار بڑا مشکل تے اوکڑا بھریا ترنگ تارو سمندر ہے ساگر ہے تے پار جانا ہے جانا بھی ضروری ہے کیونکہ سری گرو گرنتھ صاحب کی بانی نے ہر ایک چیز نو بڑے خوبصورت ڈھنگ نال ایک چتریا ہے کہندے نے پار کیوں جانا ہے ਸਤਿਗੁਰੂ ਨੂੰ ਬਾਣੀ ਵਿੱਚ ਆਖਿਆ ਇਹ ਮਨ ਮੇਰਿਆ ਇਹ ਮਨ ਮੇਰਿਆ ਬਿਨ ਬੇੜੀ ਪਾਰ ਨਾ ਅੰਬਣੇ ਰਾਮ ਉਹ ਮਨ ਪਾਰ ਕਿਵੇਂ ਜਾਏਗਾ ਬੇੜਾ ਬੰਦ ਨਾ ਸਕੀ ਉਹ ਤੂੰ ਤੇ ਕੋਈ ਬੇੜਾ ਹੀ ਤਿਆਰ ਕੀਤਾ ਤੇ ਬਿਨਾਂ ਬੇੜੀ ਤੋਂ ਪਾਰ ਕਿਵੇਂ ਲੰਘੇ ਗੁਰਬਾਣੀ ਵਿੱਚ ਸਾਨੂੰ ਸਾਰੀ ਚੀਜ਼ ਮਿਲਦੀ ਕਹਿੰਦੇ ਨੇ ਇਹ ਮਨ ਮੇਰੇ ਆ ਬਿਨ ਬੇੜੀ ਪਾਰ ਨਾ ਅੰਬੜੇ ਰਾਮ ਤੇ ਬੇੜਾ ਬੰਦ ਨਾ ਸਕੀ ਉਹ ਬੰਧਨ ਕੀ ਵੇਲਾ ਸਮਾਂ ਗੁਆਚ ਗਿਆ ਬੇੜਾ ਬੰਨਿਆ ਨਹੀਂ
ते पाच सरोवर जब उछले तब तरंग दुहेला जदों सागर लहरा विच आएगा ते फिर उदों तैनू औकड़ आएगी तू तार के पार किवें लंघेगा। पाच सरोवर जब उछले तब तरंग दुहेला। अगला सवाल पैदा होया जी पार ना जावां कह लगे नहीं जिन्हों ये संसार सागर पार करना नहीं आया ओ प्रभु नु प्रीतम नु मिल भी नहीं सकिया। क्यों गुरबाणी आख रही पार सागर पार प्रभु बैठा है। जे तू हथियार सुट दिते निराश हो गयो पार जान दा इरादा ही छड गयो ते मिलेगा किवें सवाल एहो गल सामने रख के चरपट ने सवाल किया है गुरु नानक ते आखदा दुनिया सागर दुत्तर कही है संसार सागर पार करना बड़ा औखा है इहदे विच बड़िया लहरां ने बड़िया कांगां ने बड़े कप्पर ने ते अनेकां लोग इस संसार दे सागर विच इन्हां कप्परां विच कहन लगे मैं देखे ने डुब के खत्म हो गए वंजाए नी कप्पे वंज खत्म हो गए। इस समय मेरे सामने एक मुश्किल आ गई है मैं हे गुरु नानक तेरे को पूछने हैं तू भी विरक्त है सुने तो दुनिया तो संसार तो आए संसार तू छड़िया भी नहीं विरक्त भी बन गए क्योंकि गुरु नानक विरक्तिपन उदासीपन वह धारण किया है जेड़ा संसार छड़ के नहीं बनता। आप कहने गुरु नानक ने उदासियां धारण कीतियां उदासियां धारण कीतियां पर गुरु नानक ने अपनी रचना तो बाणी विच इह गल आखी कहन लगे मेरी उदासी वह नहीं जिहड़ी जंगलों में जाके घर बार छड के परिवार त्याग के कारोबार त्याग के संसार नूं छड के धारण कीती जाए। कहन लगे नहीं गृही मैं सदा हर जन उदासी गृही हुंदिया होया गृहस्थी हुंदिया होया उदासी हो गई ज्ञान तत्व नूं कहिंदे ने गुरु नानक दी बाणी है कहिंदे ने गृही मैं सदा हर जन उदासी ज्ञान तत्व विचारी। कहिण लगे मैं उस उदासी दा उदास धारण कीता है जिहड़ा घर छड्डना नहीं पैंदा घर छड्डना ते चटपट भी यह गल आख रही है तू घर नहीं छड़िया दुनिया विच संसार विच रहना है ते फिर विरकत है सानू दस इस संसार समुंदर तो पार किवें होईदा। चटपट कहिंदा दुनिया सागर दूतर कही है बड़ा औखा है किवें पार जावां चरपट बोले चरपट बोले ओ धूण
संसार समुंदर तो पार किवें होवा लो ते चौथे पद दियां पहलियां दो लैणा अगले पद विच गुरु नानक जवाब दे क्योंकि सिद्ध गोश दा मतलब ये है जिहड़ा भी परम गुरु दे सामने सवाल रूप विच आवे उहदा गुरु जवाब दे समझा दे ਪੰਜਵੇਂ ਪੰਥ ਦੇ ਆਰੰਭ ਵਿੱਚ ਗੁਰੂ ਜਵਾਬ ਦਿੰਦੇ ਕਹਿੰਦੇ ਨੇ ਮੈਂ ਦੱਸਾਂ ਸੰਸਾਰ ਵਿੱਚ ਰਹਿੰਦੇ ਹੋਇਆਂ ਦ੍ਰਿਸ਼ਟੀ ਹੁੰਦਿਆਂ ਹੋਇਆਂ ਇਸ ਸੰਸਾਰ ਦੀਆਂ ਔਕੜਾਂ ਲਹਿਰਾਂ ਤੋਂ ਆਪਣੇ ਆਪ ਨੂੰ ਕਿਵੇਂ ਬਚਾ ਕੇ ਪਾਰ ਲੰਘਣਾ ਆਪਣੀ ਰਸਨਾ ਤੋਂ ਅਗਲੇ ਪੰਥ ਦਾ ਆਰੰਭ ਕਰਦੇ ਨੇ ਕਹਿੰਦੇ ਨੇ जैसे जल में कमल निराल बस यो रह जिमे पानी विच कमल फूल पैदा होता है और पानी ते फुट ऊंचा रहता है जल पानी विच रहता भी पानी विच ਸਤਿਗੁਰ ਕਹਿੰਦੇ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਿਸ਼ਾਨੇ ਮੁਰਗਾਬੀ ਪਾਣੀ ਵਿੱਚ ਤਰਦੀ ਪਾਣੀ ਵਿੱਚ ਰਹਿੰਦੀ ਔਰ ਲੋਕ ਸਿਆਣੇ ਆਖਦੇ ਨੇ ਮੁਰਗਾਬੀ ਆਪਣੇ ਅੰਡੇ ਵੀ ਪਾਣੀ ਵਿੱਚ ਹੀ ਵਿੱਚ ਰਹਿੰਦੀ ਟੁੱਬੀ ਲਗਾਉਂਦੀ ਬਾਹਰ ਨਿਕਲਦੀ ਕਦੀ ਵੇਖੋ ਪਰ ਉਹਦੇ ਖੰਭ ਜਿਹੜੇ ਨੇ ਉਹ ਪਾਣੀ ਵਿੱਚ ਭਿੱਜਦੇ ਨੇ ਰਹਿੰਦੀ ਪਾਣੀ ਵਿੱਚ ਪਰ ਆਪਣੇ ਖੰਭਾਂ ਨੂੰ ਪਾਣੀ ਵਿੱਚ ਭਿੱਜਣ ਨਹੀਂ ਦੇ ਕਹਿਣ ਲੱਗੀ ਇਸੇ ਤਰ੍ਹਾਂ ਸ਼ਬਦ ਨਾਲ ਸੁਰਤ ਜੋੜ ਕੇ ਜੇ ਤੂੰ ਸੰਸਾਰ ਵਿੱਚ ਰਹੇ ਸਿੱਧੂ ਗੋਸਲ ਐਸਲਾ जैसे जल में कमल निराल मुर्गाई निशाने सुरत शब्द भाव सागर दरिया इस संसार समुद्र तो पार लंघन का साधन पूछना है ਸੁਰਤ ਸ਼ਬਦ ਭਾਵ ਸਾਗਰ ਤਰੀਏ ਨਾਨਕ ਨਾਮ ਵਖਾਣੇ ਰਹੇ ਅਤੀਤ ਰਹੇ ਅਤੀਤ ਅਕਾਂਤ ਇੱਕੋ ਮਨ ਵਸਿਆ ਆਸਾ ਮਾਹੇ ਨਿਰਾਸਾ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਕਿਉਂਕਿ ਸੰਸਾਰ ਆਸਾਂ ਦੇ ਸਿਰ ਤੇ ਖੜਾ ਹੈ ਲਓ ਇੱਕ ਗੱਲ ਸਮਝਣੀ ਕਦੀ ਮਨੁੱਖੀ ਜੀਵਨ ਦੇ ਵਿੱਚ ਝਾਤ ਮਾਰੋ ਸਾਡੀ ਸਾਰੀ ਮੂਵਮੈਂਟ ਸੰਸਾਰ ਦੀ ਜਿਹੜੀ ਉਹ ਆਸਾਂ ਤੇ ਆਧਾਰਿਤ ਹੈ ਬਲਕਿ ਗੁਰੂ ਨੇ ਤਾਂ ਇੱਥੋਂ ਤੱਕ ਆਖਿਆ ਵੀ ਤੈਨੂੰ ਜਨਮ ਵੀ ਦਿੱਤਾ ਹੈ ਨਾ ਮਾਂ ਨੇ ਤੇ ਕਿਸੇ ਆਸ ਨਾਲ ਦਿੱਤਾ ਹੈ ਤੇਰੇ ਜਨਮ ਤੋਂ ਹੀ ਆਸ ਸ਼ੁਰੂ ਹੋ ਗਈ ਗੁਰਬਾਣੀ ਵਿੱਚ ਕਹਿੰਦੇ ਜਿਉ ਜਨਨੀ ਗਰਭ ਪਾਲਤੀ ਬਾਣੀ ਵਿੱਚੋਂ ਕੈਸੇ ਸਵਾਲਾਂ ਦਾ ਜਵਾਬ ਮਿਲਦਾ ਹੈ ਔਕੜਾਂ ਝੱਗਦੀ
ਐਨੀਆਂ ਪਾਬੰਦੀਆਂ ਵਿੱਚ ਰਹਿੰਦੀ ਹੈ ਆ ਖਾਣਾ ਹੈ ਆ ਨਹੀਂ ਖਾਣਾ ਇੱਥੇ ਜਾਣਾ ਹੈ ਇੱਥੇ ਨਹੀਂ ਜਾਣਾ ਤੇ ਜੇ ਕੋਈ ਪੁੱਛੇ ਐਨੀ ਔਕੜਾਂ ਕਿਉਂ ਚੱਕਦੀ ਹੈ ਤੇ ਇੱਕ ਆਸ ਆਪਣੀ ਦੱਸਦੀ ਹੈ ਕਹਿੰਦੇ ਸੁੱਤ ਕੀ ਕਰਾਸਾ ਕਹਿੰਦੀ ਹੈ ਮੇਰੇ ਘਰ ਸੰਤਾਨ ਹੋਵੇ ਪੁੱਤਰ ਜਨਮ ਲਵੇਗਾ ਉਹ ਵੱਡਾ ਹੋ ਜਾਏਗਾ ਮੈਂ ਬੁੱਢੀ ਹੋ ਜਾਵਾਂਗੀ ਉਹ ਮੇਰਾ ਸਹਾਰਾ ਬਣੇਗਾ ਇਹ ਹੁੰਦੀ ਹੈ ਜਦੋਂ ਮੈਂ ਇਸ ਲਾਈਨ ਨੂੰ ਪੜ੍ਹ ਰਿਹਾ ਸਾਂ ਤੇ ਮੇਰੇ ਸਾਹਮਣੇ ਅੱਜ ਦੇ ਦਿਹਾੜੇ ਦੀ ਮਨਾਉਣ ਦੀ ਕਹਾਣੀ ਸਾਹਮਣੇ ਆ ਗਈ ਇਹ ਵੀ ਮਾਂ ਸੀ ਜਿਹਨੇ ਪੁੱਤਰਾਂ ਨੂੰ ਜਨਮ ਦਿੱਤਾ ਸੀ ਜਨਮ ਦਿੱਤਾ ਸੀ ਖੋਰੇ ਗੁਰਸਿੱਖ ਹੁੰਦਿਆਂ ਹੋਇਆ ਗੁਰੂ ਸਿਧਾਂਤ ਹੁੰਦਿਆਂ ਹੋਇਆ ਆਸਾਂ ਨਾ ਰੱਖੀਆਂ ਹੋਣ ਪਰ ਆਸ ਤੇ ਹੁੰਦੀ ਹੈ ਨਾ ਪੁੱਤਰ ਜਵਾਨ ਹੋਣ ਮੇਰਾ ਬੁਢੇਪਾ ਸੰਭਾਲ ਲੈਣ ਹਰ ਇੱਕ ਨੂੰ ਮਾਂ ਪਿਓ ਨੂੰ ਹੁੰਦਾ ਮੇਰਾ ਬੁਢੇਪਾ ਸੰਭਾਲ ਲੈਣ ਪਰ ਵੀਰੋ ਇਹ ਕਹਾਣੀ ਸਾਡੇ ਦੇਖਦਿਆਂ ਦੇਖਦਿਆਂ ਗੁਜ਼ਰੀ ਹੈ ਦੇਖਦਿਆਂ ਦੇਖਦਿਆਂ ਅੱਜ ਜਿਹੜਾ ਦਿਨ ਭਰ ਮਨਾਉਂਦੇ ਹੋ ਨਾ ਇਹ ਦੋ ਪੁੱਤਰਾਂ ਦਾ ਇੱਕੋ ਟਾਈਮ ਤੇ ਇੱਕ ਮਾਂ ਦੀ ਗੋਦ ਖਾਲੀ ਕਰਕੇ ਤੁਰ ਜਾਣਾ ਇੱਕੋ ਦਿਨ ਤੇ ਫਿਰ ਦੋ ਜਵਾਨ ਪੁੱਤਰ ਮੈਨੂੰ ਹੈਰਾਨੀ ਦੀ ਗੱਲ ਇਹ ਹੋਈ ਅੱਜ ਹੀ ਮੈਂ ਫਿਰ ਸੁਣ ਰਿਹਾ ਸਾਂ ਦੂਜੇ ਦਿਨ ਅਸੀਂ ਅਫਸੋਸ ਵਾਸਤੇ ਘਰ ਗਏ ਮਾਂ ਬੈਠੀ ਦੂਜੇ ਦਿਨ ਅਸੀਂ ਅਫਸੋਸ ਵਾਸਤੇ ਘਰ ਗਏ ਮਾਂ ਉੱਪਰਲੀ ਛੱਤ ਤੋਂ ਥੱਲੇ ਆ ਰਹੀ ਸੀ ਸਾਨੂੰ ਅਸੀਂ ਦੇਖਣ ਮਿਲਣ ਦੇ ਤੇ ਸਾਹਮਣੇ ਆਉਂਦਿਆਂ ਪਹਿਲੇ ਜਿਹੜੇ ਲਫ਼ਜ਼ ਸਨ ਮੈਨੂੰ ਉਹ ਸਾਨੂੰ ਅੱਜ ਵੀ ਯਾਦ ਨੇ ਉੱਪਰੋਂ ਉਤਰਦੀ ਦੇ ਇਹ ਲਫ਼ਜ਼ ਸਨ ਸਿੰਘ ਸਾਹਿਬ ਮੈਂ ਬਹੁਤ ਭਾਣਾ ਮੰਨਣ ਵਾਲੀ ਹਾਂ ਮੈਂ ਬਹੁਤ ਭਾਣਾ ਮੰਨਣ ਵਾਲੀ ਹਾਂ ਤੇਰੀ ਖਿਆਲ ਕਰਿਓ ਭਾਣਾ ਮੰਨਣਾ ਹੀ ਸਿੱਖੀਏ ਮੇਰਾ ਪਹਿਰਾਵਾ ਨਹੀਂ ਸਾਨੂੰ ਨੇ ਆਪਣੀ ਰਸਮ ਤੋਂ ਆਪਾਂ ਰੋਜ਼ ਪੜ੍ਹਨੇ ਹਾਂ ਗੁਰੂ ਕਹਿੰਦੇ ਸੋ ਸਿੱਖ ਸਖਾ ਮੈਨੂੰ ਆਪਣੀ ਨਿਆਮਤ ਰਹਿਮਤ ਸਮਝਿਆ ਗੁਰਬਾਣੀ ਨੇ ਹਰ ਪਥ ਦਿੱਤਾ ਸਤਿਗੁਰੂ ਕਹਿੰਦੇ ਨੇ ਭਾਣਾ ਚੀਜ਼ ਕੀ ਹੈ ਕਹਿੰਦੇ ਨੇ ਭਾਣੇ ਜੇਵਟ ਹੋਰ ਦਾਤ ਨਹੀਂ ਹੈ ਭਾਣਾ ਵੀ ਇੱਕ ਦਾਤ ਹੈ ਭਾਣਾ ਵੀ ਇੱਕ ਰਹਿਮਤ ਹੈ ਅਸੀਂ ਤਾਂ ਭਾਣੇ ਨੂੰ ਬਦਨਾਮ ਕਰ ਦਿੱਤਾ ਹੈ ਜਦੋਂ ਕੋਈ ਦੁੱਖ ਆ ਜਾਂਦਾ ਅਸੀਂ ਕਹਿੰਦੇ ਹਾਂ ਉਹਦਾ ਭਾਣਾ ਪਰ ਜਿਹੜਾ ਉਹਦੇ ਭਾਣੇ ਨੂੰ ਪਛਾਣ ਲੈਂਦਾ ਨਾ ਉਹ ਕਹਿੰਦਾ ਭਾਣੇ ਦਾ ਅਰਥ ਤਾਂ ਇਹੋ ਹੀ ਹੈ ਨਾ ਜਿਹੜਾ ਮੇਰੇ ਗੁਰੂ ਨੂੰ ਭਾ ਜਾਇਆ ਜਿਹੜਾ ਮੇਰੇ ਰੱਬ ਨੂੰ ਚੰਗਾ ਲੱਗੀ ਤੇ ਫਿਰ ਉਹ ਪੜ੍ਹਦਾ ਕੀ ਹੈ ਜੋਤਿਸ਼ ਭਾਵੇ ਨਾਨਕਾ ਰੋਜ਼ ਪੜ੍ਹਨੇ ਅਸੀਂ ਸਿਰਫ ਪੜ੍ਹਨੇ ਹਾਂ ਪਰ ਹੈ ਵੀ ਮੁਸ਼ਕਲ
ਮੇਰੇ ਸਮੇਤ ਸਾਡੇ ਤੁਹਾਡੇ ਸਮੇਤ ਕਦੀ ਸੋਚਿਓ ਇਹ ਕਹਾਣੀ ਹੈ ਮੁਸ਼ਕਲ ਇਸ ਨਾਲ ਜੀਵਨ ਦੇ ਅੰਦਰ ਵਾਹਿਗੁਰੂ ਬਖਸ਼ਿਸ਼ ਕਰੇ ਜੇ ਕਿਸੇ ਦੇ ਸਮਾਂ ਆ ਜਾਏ ਕੌਣ ਸਾਬਤ ਤੇ ਅਡੋਲ ਰਹਿੰਦਾ ਹੈ ਆਪਾਂ ਰੋਜ਼ ਪੜ੍ਹਨੇ ਡੋਲਣ ਤੇ ਰੱਖੋ ਪ੍ਰਭੂ ਇਹ ਕਿਉਂ ਪੜ੍ਹਨੇ ਕਿਉਂਕਿ ਸਾਨੂੰ ਔਕੜਾਂ ਤੋਂ ਹਮੇਸ਼ਾ ਬਚਾ ਲੈ ਦੁੱਖ ਜਿਹੜਾ ਅਸੀਂ ਬਰਦਾਸ਼ਤ ਨਾ ਕਰ ਸਕੀਏ ਅਸਹਿ ਹੋਵੇ ਸਾਡੇ ਜੀਵਨ ਵਿੱਚ ਉਹ ਸਬਰ ਨਾ ਆਵੇ ਤਾਂ ਸਾਨੂੰ ਬਚਾ ਮਸਲਾ ਤਾਂ ਇਹ ਹੈ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇਖ ਰਿਹਾ ਕਿਉਂਕਿ ਭਾਣੇ ਜੀਵਨ ਹੋਰ ਦੱਤ ਨਹੀਂ ਸੱਚ ਕਹਿ ਸੁਣਾਇਆ ਗੁਰੂ ਨੇ ਸੱਚ ਆਖਿਆ ਕਹਿਣ ਲੱਗੇ ਭਾਣੇ ਜਿੱਡੀ ਰਹਿਮਤ ਵਾਲੀ ਦਾਤ ਕੋਈ ਨਹੀਂ ਜੇ ਕਿਸੇ ਨੂੰ ਭਾਣਾ ਮੰਨਣਾ ਆ ਜਾਏ ਕਿਉਂਕਿ ਹਾਲਕ ਨੂੰ ਭਾਣਾ ਮੰਨ ਜਿੰਨੀ ਕੋਈ ਕੀਮਤੀ ਚੀਜ਼ ਹੋਵੇ ਓਨੀ ਸੰਭਾਲਣੀ ਔਖੀ ਹੁੰਦੀ ਜੇ ਕਿਸੇ ਨੂੰ ਮੰਨਣਾ ਆ ਜਾਏ ਤੇ ਮੈਨੂੰ ਉਸ ਭੈਣ ਦੇ ਉਹ ਲਫ਼ਜ਼ ਅਜੇ ਤੱਕ ਯਾਦ ਨਹੀਂ ਜਿਹਨੇ ਆਖਿਆ ਸਿੰਘ ਸਾਹਿਬ ਮੈਂ ਬਹੁਤ ਭਾਣਾ ਮੰਨਣ ਵਾਲੀ ਹਾਂ ਹਾਲਾਂਕਿ ਉਹਨੇ ਵੀ ਤਾਂ ਬੱਚੇ ਨੂੰ ਜਨਮ ਦਿੱਤਾ ਉਹਨੇ ਵੀ ਪਾਲਿਆ ਉਹਨੇ ਵੀ ਸੰਭਾਲਿਆ ਵੱਡਾ ਕੀਤਾ ਉਹਦੇ ਪਿੱਛੇ ਵੀ ਕੋਈ ਆਸ ਖੜੀ ਸੀ ਕਿਉਂਕਿ ਸੰਸਾਰ ਅੰਦਰ ਜਿੰਨਾ ਜੀਵਨ ਹੈ ਉਹ ਕਿਸੇ ਆਸ ਤੇ ਖੜਾ ਹੈ ਬੱਚਾ ਸਾਰਾ ਸਾਲ ਪੜ੍ਹਾਈ ਕਰਦਾ ਹੈ ਇੱਕ ਆਸ ਹੁੰਦੀ ਹੈ ਮੈਂ ਪਾਸ ਜਾਵਾਂ ਹੋ ਜਾਵਾਂਗਾ ਕੁਝ ਸਾਲਾਂ ਬਾਅਦ ਡਿਗਰੀ ਮਿਲ ਜਾਏਗੀ ਮੈਂ ਡਾਕਟਰ ਹੋ ਜਾਵਾਂਗਾ ਮੈਂ ਜੀ ਅੱਜ ਹੋ ਜਾਵਾਂਗਾ ਗੱਲ ਇੱਕ ਆਸ ਐਵੇਂ ਹੋ ਜਾਵੇਗਾ ਆਸ ਲਾ ਕੇ ਬੈਠਾ ਹੈ ਜੇ ਅਸੀਂ ਬੈਂਕ ਬੈਲੈਂਸ ਆਪਣੇ ਔਖੇ ਦਿਨ ਰਾਤ ਓਵਰ ਟਾਈਮ ਲਗਾ ਕੇ ਕਮਾਈ ਕਰਕੇ ਕੁਝ ਬਚਾ ਕੇ ਬੈਂਕਾਂ ਵਿੱਚ ਰੱਖਣੇ ਹੈ ਤੇ ਕਿਸ ਲਈ ਮੱਤ ਅਗਲੇ ਟਾਈਮ ਅੰਦਰ ਸਾਨੂੰ ਲੋਕ ਸਾਡੇ ਕੰਮ ਆਏਗਾ ਗੱਲ ਔਖੇ ਵੇਲੇ ਸਾਡੇ ਕੰਮ ਆਏਗਾ ਸੰਸਾਰ ਅੰਦਰ ਬੈਂਕਾਂ ਦੀ ਲੋੜ ਨਾ ਪਵੇ ਸੰਸਾਰ ਅੰਦਰ ਮਿੱਤਰਾਂ ਦੀ ਲੋੜ ਨਾ ਪਵੇ ਦੁਨੀਆਂ ਦਾ ਜਿੰਨਾ ਕੰਮ ਹੈ ਸਾਰਾ ਆਸ ਤੇ ਖੜਾ ਹੈ ਸਾਨੂੰ ਬਾਣੀ ਵਿੱਚ ਆਖਿਆ ਕਹਿਣ ਲੱਗੇ ਆਸਾ ਅੰਦਰ ਜੰਮਿਆ ਤੁਸੀਂ ਆਸਾ ਵਿੱਚ ਹੀ ਤੇ ਜਨਮ ਲਿਆ ਜਿਉਂ ਜਨਮੀ ਗਰਭ ਪਾਲਤੀ ਸੁੱਤ ਕੀ ਕਰ ਆਸਾ ਵੱਡਾ ਹੋਏ ਤਨਖਾਹ ਦੇ ਪਰ ਮੋਗ ਬਿਲਾਸਾ ਆਸਾ ਵਿੱਚ ਤੇਰਾ ਜਨਮ ਹੋਇਆ ਤੇ ਇਸ ਜੀਵਨ ਵਿੱਚ ਵੀ ਜੋ ਕੁਝ ਤੂੰ ਖਾਧਾ ਉਹ ਵੀ ਇਸ ਲਈ ਮੈਂ ਖਾਵਾਂਗਾ ਰਿਸ਼ਪੁਸ਼ਟ ਹੋਵਾਂਗਾ ਜਵਾਨ ਹੋਵਾਂਗਾ ਫਿਰ ਮੇਰੀ ਤੰਦਰੁਸਤੀ ਹੋਵੇਗੀ ਸਭ ਕੁਝ ਤਾਂ ਆਸਾ ਤੇ ਖੜਾ ਪਰ ਗੁਰੂ ਕਹਿੰਦੇ ਨੇ ਆਸਾ ਤੋਂ ਨਿਰਾਸਾ ਕਿਵੇਂ ਹੋਣਾ ਹੈ ਕਿ ਆਸਾ ਦੇ ਅਧੀਨ ਨਹੀਂ ਹੁੰਦਾ ਜੇ ਮਾਂ ਇਸ ਆਸਾ ਦੇ ਅਧੀਨ ਹੋ ਜਾਂਦੀ ਤਾਂ ਕਦੀ ਇਹ ਨਾ ਆਖ ਸਕਦੀ ਕਿ ਮੇਰੇ ਵਰਗ ਮੈਂ ਬਹੁਤ ਭਾਣਾ ਮੰਨਣ ਗੁਰੂ ਨੇ ਇਸੇ ਲਈ ਕਹਿ ਦਿੱਤਾ ਜਿਹੜਾ ਰੱਬ ਨਾਲ ਰਿਸ਼ਤਾ ਹੈ ਪ੍ਰਭੂ ਨਾਲ ਸੰਬੰਧ ਹੈ ਉਹ ਉੱਥੇ ਆਸਾ ਖਤਮ ਹੋ ਜਾਂਦੀ ਉੱਥੇ ਭਰੋਸਾ ਆ ਜਾਂਦਾ ਹੈ ਉੱਥੇ ਹੁਕਮ ਆ ਜਾਂਦਾ ਗੁਰੂ ਦੇ ਬਾਣੀ ਵਿੱਚ ਆਖਿਆ ਕਹਿਣ ਲੱਗੇ ਉੱਥੇ ਆਸਾ ਨਹੀਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪੜ੍ਹਨੇ ਆ ਜਿਹਦੇ ਚੌਥ ਦਿਨ ਸੁੱਖ ਦੁੱਖ ਦੋ ਨੂੰ ਸਾਂਭ ਕਰ ਜਾਂਦੇ ਔਰ ਮਾਮਲੋ ਮੰਨਣਾ ਜਿਹੜੇ ਆਪਣੀ ਰਸਨਾ ਤੋਂ ਆਖ ਦਿੰਦੇ ਭਰਿਆ ਆਸਾ ਮਨਸਾ ਸਗਲ ਤੇ ਅੱਗੇ ਹੈ ਕਿਉਂਕਿ ਜੀਵਨ ਨੂੰ ਲੋਚਣਾ ਵੀ ਇੱਕ ਆਸਾ ਹੈ ਦੁਨੀਆਂ ਦਾ ਹਰ ਮਨੁੱਖ ਬਾਕੀ ਆਸਾ ਤੋਂ ਨਿਰਾਸਾ ਹੋ ਵੀ ਜਾਏ ਪਰ ਜੀਵਨ ਤੋਂ ਨਿਰਾਸਾ ਨਹੀਂ ਹੁੰਦਾ ਗੁਰੂ ਬਾਣੀ ਵਿੱਚ ਕਹਿੰਦੇ
जीवने की आसर जीवन की आस मन खर पलते करना बड़े पावी आ जाता पैर चलते भी नहीं अखां देखदियां भी नहीं जुबान बोल भी नहीं सकती पर अजे अंदरों आसा नहीं छड़दा कहिंदा कोई होर की लोड़ गुरु कहिंदे जीवने की आस कर जोने हारे सासा बाजी कर ली संसार संसार एक बाजी करी जादू दिखे जादू दिखे जादू की खेड में हर एक चीज आस से खड़ी है ते आस जड़ी है वो हुक्म तो दूर नहीं जाती है ते जेड़ा हुक्म मनन का सुभा है भाणा मनन का सुभा है वो आसा के मुहताज नहीं होंगे कहना कि जिमें जिमें तेरा हुक्म है हो जाएगा मैनू की लोड़ है मैं आसा बना के रखा एहो गल गुरु नानक पातशाह जी ने चरपट नाथ जोगी नूं समझाई कह लगे रह एकांत रह एकांत एक मन वसिया आसा भाए तेरा सो चटपट इस संसार समुंदर तो पार हो सकना है ते तेनू भाणा मनन दा सुभा बनना चाहिदा है हुकम विच रहण दा सुभा बनना चाहिदा है अपनिया आसा दे सुपने बना बना रोज जीवन वाले एक मालिक दे हुकम विच रहना सिख जिस दिन तू हुक्म विच रहना सीखेगा उस दिन तू इस संसार समुद्र तो पार हो जाएगा एहो गल बाबा नामदेव जी ने इस शब्द विच आखी कहन लगे हे मेरे अकाल पुरख मैनू गुरु मिला दे मैनू संसार समुद्र डरावना लगता है मैनू भय आउंदा है ਮੈਨੂੰ ਕਿਨਾਰਾ ਕਿਵੇਂ ਮਿਲੇਗਾ ਪਾਰ ਕਿਵੇਂ ਲੰਘਾਂਗਾ ਮੈਂ ਤਾਂ ਅਜਾਣ ਮੈਨੂੰ ਤਰਨਾ ਵੀ ਨਹੀਂ ਆਉਂਦਾ ਮੈਨੂੰ ਗੁਰੂ ਮਿਲਾ ਦੇ ਉਹ ਗੁਰੂ ਮੈਨੂੰ ਸਤਿਗੁਰੂ ਆਪਣੀ ਅਗਵਾਈ ਵਿੱਚ ਮੈਨੂੰ ਪਾਰ ਦਾ ਕਿਨਾਰਾ ਦਿਖਾ ਦੇਵੇ ਗੁਰੂ ਜਦੋਂ ਅਗਵਾਈ ਕਰਦਾ ਹੈ ਉਦੋਂ ਕਹਿੰਦਾ ਹੈ ਮਾਲਿਕ ਦੇ ਹੁਕਮ ਵਿੱਚ ਰਹਿਣਾ ਸਿੱਖ ਹੋ ਦਿਆਲ ਸਤਿਗੁਰ ਮੇਲ ਤੂੰ ਮੁੱਖ ਪਾਰ ਉਤਾਰੇ ਕੇ ਸਵਾਰ ਤੇ ਅਖੀਰਲੀ ਤੁਕ ਵਿੱਚ ਕਹਿੰਦਾ ਨਾਮਾ ਕਹੇ ਹੋ ਤਰ ਵੀ ਨਾ ਜਾਣੋ ਮੈਨੂੰ ਆਪਣੀ ਜਾਣਕਾਰੀ ਤੇ ਆਪਣੀ ਤੰਦਰੁਸਤੀ ਤੇ ਆਪਣੇ ਬਾਲੂ ਬਲ ਤੇ ਕੋਈ ਭਰੋਸਾ ਨਹੀਂ ਕਰ ਵੀ ਨਾ ਜਾਣੋ ਹਾਂ ਹੇ ਮੇਰੇ ਮਾਲਕ ਜੇ ਤੂੰ ਮੇਰੀ ਬਾਹ ਫੜ ਲੈ ਬਸ ਜੇ ਤੂੰ ਮੇਰੀ ਬਾਹ ਫੜ ਲੈ ਤੇ ਜਿੰਨੇ ਬਾਹ ਫੜੀ ਹੋਵੇ ਉਹ ਤਾਂ ਫਿਰ ਆਪਣੀ ਮਰਜ਼ੀ ਨਾਲ ਚਲਾਏਗਾ ਨਾ ਜਿਸ ਦਿਨ ਗੁਰੂ ਸਾਡੀ ਬਾਹ ਫੜ ਲੈ ਫਿਰ ਸਾਡੀ ਮਰਜ਼ੀ ਨਹੀਂ ਰਹਿੰਦੀ ਉਹਦੇ ਹੁਕਮ ਤੇ ਉਹਦੇ ਭਾਣੇ ਵਿੱਚ ਜਿਹੜੇ ਪਾਸੇ ਉਹ ਜਾਣਾ ਚਾਹੇ ਉਧਰ ਤੁਰ ਪੈਂਦਾ ਹੈ ਤੇ ਗੁਰੂ ਨੇ ਵੀ ਇਹੋ ਗੱਲ ਬਾਬਾ ਨਾਮਦੇਵ ਨੇ ਵੀ ਇਹੋ ਗੱਲ ਆਖੀ ਕਹਿ ਲਈ ਨਾਮਾ ਕਹੇ
ਜੀਵਾ ਫੜ ਲੈ ਮੈਨੂੰ ਆਪਣੇ ਹੱਥ ਦਾ ਸਹਾਰਾ ਦੇ ਆਸਾਂ ਦੇ ਸੁਪਨੇ ਹੁੰਦੇ ਨੇ ਇੱਕ ਪਾਸੇ ਉਹਦੀ ਮਰਜ਼ੀ ਹੁਕਮ ਭਾਂਡਣ ਵਿੱਚ ਰਹਿਣ ਦਾ ਸੁਭਾਅ ਹੁੰਦਾ ਹੈ ਦੋਵਾਂ ਵਿੱਚੋਂ ਗੁਰਸਿੱਖ ਚੋਣ ਕਰਦਾ ਹੈ ਚੁਣ ਕਰਦਾ ਸਤਿਗੁਰੂ ਨੇ ਕਿਉਂ ਆਖਿਆ ਤਿੰਨ ਲੱਗੇ ਬਾਣੀ ਦੇ ਇੱਕ ਲਫ਼ਜ਼ ਨੇ ਸਤਿਗੁਰੂ ਕਹਿੰਦੇ ਨੇ ਪੁੱਤਰ ਮਾਤਾ ਪਿਤਾ ਮਾਈ ਬਾਪ ਪੁੱਤਰ ਸਭ ਹਰ ਕੇ ਕੀ ਹੈ ਗੁਰਬਾਣੀ ਦਾ ਸ਼ਬਦ ਉਹ ਸਮਝਦਾ ਹੈ ਮਾਈ ਬਾਪ ਪੁੱਤਰ ਸਭ ਹਰ ਕੇ ਕੀ ਹੈ ਸਭਨਾਂ ਕੋ ਸੰਬੰਧ ਹਰ ਕਰਦੀ ਹੈ ਇਹ ਰਿਸ਼ਤੇ ਵੀ ਉਹਨੇ ਬਣਾਏ ਨੇ ਮੈਂ ਥੋੜ੍ਹਾ ਬਣਾਏ ਨੇ ਮਾਂ ਬਾਪ ਅਤੇ ਪੁੱਤਰ ਵੀ ਉਹਨੇ ਪੈਦਾ ਕੀਤੇ ਨੇ ਮੈਂ ਥੋੜ੍ਹਾ ਕੀਤੇ ਇੱਕ ਭਰੋਸੇ ਤੋਂ ਆਰੰਭ ਕਿਵੇਂ ਹੁੰਦਾ ਹੈ ਮਾਏ ਬਾਪ ਪੁੱਤਰ ਸਭ ਹਰ ਤੇ ਕੀ ਹੈ ਸਭਨਾਂ ਕੋ ਸੰਬੰਧ ਹਰ ਕਰ ਦੇਈਏ ਇਹ ਸੰਬੰਧ ਵੀ ਉਸੇ ਨੇ ਪੈਦਾ ਕੀਤੇ ਨੇ ਇਸ ਲਈ ਅਗਲੀ ਲਾਈਨ ਹੈ ਹਮਰਾ ਜ਼ੋਰ ਸਭ ਰਹੋ ਮੇਰੇ ਵੀਰ ਇਸ ਲਈ ਮੈਂ ਆਪਣਾ ਜ਼ੋਰ ਆਪਣਾਪਣ ਇਹਨਾਂ 'ਤੇ ਨਹੀਂ ਆਖਦਾ ਆਹ ਮੇਰੀ ਮਾਂ ਹੈ ਮੇਰੇ ਤੋਂ ਵਿਛੜੇ ਕਿਉਂ ਆਹ ਮੇਰਾ ਪੁੱਤਰ ਹੈ ਮੇਰੇ ਤੋਂ ਵਿਛੜੇ ਕਿਉਂ ਇਹ ਨਹੀਂ ਉੱਥੇ ਮੈਂ ਆਪਣੇ ਜ਼ੋਰ 'ਚ ਆਪਣੀ ਤਾਕਤ ਆਪਣੀ ਸ਼ਕਤੀ ਸਾਰੀ ਛੱਡ ਦਿੱਤੀ ਹੱਥ ਖੜੇ ਕਰ ਦਿੱਤੇ ਹਮਰਾ ਜ਼ੋਰ ਸਭ ਰਹੋ ਮੇਰੇ ਵੀਰ ਕਿਉਂ ਕਿਉਂਕਿ ਮੈਨੂੰ ਵਿਸ਼ਵਾਸ ਆ ਗਿਆ ਹੈ ਹਰ ਕਾ ਤਨ ਮਨ ਸਭਾਰ ਕੇ ਵਸ ਹੈ ਮੇਰਾ ਤਨ ਮੇਰਾ ਮਨ ਮੇਰਾ ਸਰੀਰ ਉਸ ਮਾਲਿਕ ਨੇ ਦਿੱਤਾ ਅਤੇ ਉਹਦੇ ਹੱਥ ਹੈ ਜਦੋਂ ਮਰਜ਼ੀ ਲੈ ਜਾਂਦਾ ਹੈ ਸਤਿਗੁਰੂ ਨੇ ਬਾਣੀ ਵਿੱਚ ਕਿਉਂ ਕਹਿ ਦਿੱਤਾ ਬਾਲਕ ਮਰੇ ਬਾਲਕ ਦੀ ਲੀਲਾ ਕਹਿ ਕਹਿ ਰੋਵੇ ਬਾਲ ਰੰਗੀਲਾ ਵੀ ਕਹਿੰਦੇ ਨੇ ਜਿਸ ਕਾ ਸਾਹ ਸੋਤਨੀ ਹੀ ਲੀਲਾ ਜਿਸ ਕਾ ਸਾਹ ਜਿੰਦਾ ਸੀ ਸੋਤਨੀ ਹੀ ਲੀਲਾ ਭੂਲਾ ਰੋਣ ਹਾਰ ਹੈ ਇਸ ਲਈ ਸਾਨੂੰ ਗੁਰਬਾਣੀ ਦੀ ਅਗਵਾਈ ਵਿੱਚ ਭਾਣੇ ਵਿੱਚ ਰਹਿਣ ਦਾ ਸਾਧਨ ਮਿਲਦਾ ਹੈ ਸਿੱਖਿਆ ਮਿਲਦੀ ਹੈ
ਗੁਰੂ ਬਖਸ਼ਿਸ਼ ਕਰੇ ਉਸ ਉਹ ਸਿੱਖਿਆ ਸਾਡੇ ਹਰ ਸਿੱਖ ਅਖਵਾਨ ਵਾਲੇ ਦੇ ਹਿਰਦੇ ਵਿੱਚ ਥਾਂ ਬਣਾ ਲਏ ਇਹਨਾਂ ਸ਼ਬਦਾਂ ਨਾਲ ਖਿਮਾਦਾ ਜਾ ਚੁੱਕਾ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ